Good morning, students. In last lecture, topic of planning was discussed. In that, you were taught planning and its features and so on. Today, I am going to discuss about organizing, which is the next step or function performed by a manager. ठीक है, ऑर्ਗेनाइजिंग ਨੂੰ ਸਮਝਣ ਤੋਂ ਪਹਿਲਾਂ ਸਾਨੂੰ ਪਲੈਨਿੰਗ ਬਾਰੇ ਪਤਾ ਹੋਣਾ ਚਾਹੀਦਾ ਹੈ। ਪਲੈਨਿੰਗ ਕੀ ਹੁੰਦੀ ਹੈ? ਪਲੈਨਿੰਗ ਕੰਪਰੋਮਾਈਜ਼ਸ ਫਿਊਚਰ ਕੋਰਸ ਐਕਸ਼ਨ or we can say that today decision for future consequences. Planning mean ਅਸੀਂ ਅੱਜ ਹੀ ਡਿਸਾਈਡ ਕਰ ਲੈਂਦੇ ਹਾਂ ਕਿ ਫਿਊਚਰ ਵਿੱਚ ਕੀ ਕਰਾਂਗੇ। ਅਸੀਂ ਜੋ ਆਪਣੇ ਆਬਜੈਕਟਿਵ ਸੈੱਟ ਕਰ ਲੈਂਦੇ ਹਾਂ। ਠੀਕ ਹੈ, ਹੁਣ ਸੈਕਿੰਡ ਸਟੈਪ ਆ ਜਾਂਦਾ ਹੈ, ਉਹ ਕੀ ਹੈ ਕਿ ਜਿਹੜੇ ਵੀ ਅਸੀਂ ਆਬਜੈਕਟਿਵ ਸੈੱਟ ਕਰੇ ਹੈ ਜਾਂ ਪਲਾਨ ਕਰਿਆ ਹੈ ਉਸ ਆਬਜੈਕਟਿਵ ਨੂੰ ਅਚੀਵ ਕਰਨਾ ਹੈ ਤਾਂ ਮੈਨੇਜਰ ਨੂੰ ਆਰਗੇਨਾਈਜ਼ ਕਰਨਾ ਪੈਂਦਾ ਹੈ। ਦੈਨ ਪਲੈਨਿੰਗ ਤੋਂ ਬਾਅਦ ऑर्गेनाइजिंग फंक्शन परफॉर्म करना पैंदा है। सो ऑर्गेनाइजिंग की है बच्चे? ऑर्गेनाइजिंग क्या हैगा? ब्लूप्रिंट है। सो ऑर्गेनाइजिंग मीन असी ब्लूप्रिंट बनावांगे कि असी अपने ऑब्जेक्टिव नू अचीव कर सकीए। इस चीज़ नू ऑर्गेनाइजेशन स्ट्रक्चर भी किया जाता है। ऑर्गेनाइजेशन स्ट्रक्चर की हुंदा हैगा कि किहड़ियां ड्यूटी कौन परफॉर्म करेगा, ਕਿਹੜੇ ਪ੍ਰੋਸੈਸ ਹੋਣਗੇ, ਕੀ ਰਿਸਪੌਂਸਿਬਿਲਟੀ ਹੋਏਗੀ, ਕਿਸ ਬੰਦੇ ਕੋਲ ਕਿੰਨੀ ਕੁ ਪਾਵਰ ਹੋਏਗੀ। ਠੀਕ ਹੈ, ਹੁਣ ਬੱਚੇ ਆਰਗੇਨਾਈਜ਼ਿੰਗ ਦੇ ਫੀਚਰਸ ਹੈਗੇ। ਫੀਚਰਸ ਆਫ ਆਰਗੇਨਾਈਜ਼ਿੰਗ, ਫਰਸਟ ਫੀਚਰ ਹੈ ਡਿਵੀਜ਼ਨ ਆਫ ਵਰਕ। ਠੀਕ ਹੈ, ਡਿਵੀਜ਼ਨ ਆਫ ਵਰਕ ਵਿੱਚ ਕੀ ਹੈ? ਜਦੋਂ ਅਸੀਂ ਆਰਗੇਨਾਈਜ਼ ਕਰਨਾ ਹੈ ਕੰਮ ਤਾਂ ਕੰਮ ਨੂੰ ਅਸੀਂ ਡਿਵਾਈਡ ਕਰ ਲੈਂਦੇ ਹਾਂ ਡਿਫਰੈਂਟ ਫੰਕਸ਼ਨ ਵਿੱਚ ਜਾਂ ਪਾਰਟਸ ਵਿੱਚ। ਠੀਕ ਹੈ, ਸੈਕਿੰਡ ਪੁਆਇੰਟ ਹੈ ਬੱਚੇ ਕੋਆਰਡੀਨੇਸ਼ਨ। ਕੋਆਰਡੀਨੇਸ਼ਨ ਕਿਆ ਹੁੰਦਾ ਹੈ? ਆਰਗੇਨਾਈਜ਼ਿੰਗ ਨਾਲ ਅਸੀਂ ਆਪਣਾ ਕੰਮ ਆਰਗੇਨਾਈਜ਼ਿੰਗ ਨਾਲ ਕੋਆਰਡੀਨੇਸ਼ਨ ਆਉਂਦੀ ਹੈ। ਜਦੋਂ ਅਸੀਂ ਵਰਕ ਨੂੰ ਡਿਵਾਈਡ ਕਰਦੇ ਹਾਂ ਡਿਫਰੈਂਟ ਫੰਕਸ਼ਨਸ ਦੇ ਵਿੱਚ, ਸਾਰੇ ਇੱਕ ਗੋਲ ਨੂੰ ਅਚੀਵ ਕਰਨ ਲਈ ਐਫਰਟਸ ਕਰਦੇ ਹਾਂ। ਠੀਕ ਹੈ, ਸਾਰੇ ਹੁਣ ਇੱਕ ਗੋਲ ਨੂੰ ਅਚੀਵ ਕਰਨ ਦੇ ਲਈ ਐਫਰਟਸ ਕਰੋਗੇ ਤਾਂ ਉਹਨਾਂ ਦੇ ਵਿੱਚ ਕਿਆ ਹੋਏਗਾ? ਕੋਆਰਡੀਨੇਸ਼ਨ ਆਏਗੀ। ਥਰਡ ਹੈਗਾ ਬੱਚੇ ਪਲੂਰੈਲਿਟੀ ਆਫ ਪਰਸਨਸ। ਹੁਣ ਆਰਗੇਨਾਈਜੇਸ਼ਨ ਵਿੱਚ ਇੱਕ ਤੋਂ ਜ਼ਿਆਦਾ ਪਰਸਨ ਹੁੰਦੇ ਹੈ ਕਿਉਂਕਿ ਇੱਕ ਪਰਸਨ ਨਾਲ ਆਰਗੇਨਾਈਜ਼ਿੰਗ ਨਹੀਂ ਹੋ ਸਕਦੀ, ਕਿਉਂਕਿ ਇੱਕ ਪਰਸਨ ਨਾਲ ਆਰਗੇਨਾਈਜ਼ਿੰਗ ਦੀ ਲੋੜ ਨਹੀਂ ਪੈਂਦੀ। ਤਾਂ ਕਰਕੇ ਉਹਦੇ ਵਿੱਚ ਪਲੂਰੈਲਿਟੀ ਆਫ ਪਰਸਨ ਮੀਨਸ ਬਹੁਤ ਸਾਰੇ ਪਰਸਨਸ ਹੁੰਦੇ ਹੈ। ਨੈਕਸਟ ਆਬਜੈਕਟਿਵ ਕਿਆ ਹੈਗਾ? ਫੀਚਰਸ ਕਿਆ ਹੈਗਾ? ਕਾਮਨ ਆਬਜੈਕਟਿਵ। ਹੁਣ ਤੁਸੀਂ ਪਹਿਲੇ ਕਿਆ ਦੇਖਿਆ ਸੀਗਾ? ਡਿਵੀਜ਼ਨ ਆਫ ਵਰਕ। ਸੈਕਿੰਡ ਕਿਆ ਹੁੰਦੀ ਹੈਗੀ ਹੈ? ਕੋਆਰਡੀਨੇਸ਼ਨ ਕਰਿਆ ਸੀਗਾ। ਕੋਆਰਡੀਨੇਸ਼ਨ ਵਿੱਚ ਅਸੀਂ ਕੀ ਕਰਿਆ ਸੀਗਾ ਕਿ ਆਰਗੇਨਾਈਜ਼ਿੰਗ ਨਾਲ ਕੋਆਰਡੀਨੇਸ਼ਨ ਆਉਂਦੀ ਹੈ ਕਿ ਜਦੋਂ ਵਰਕ ਨੂੰ ਡਿਵਾਈਡ ਕਰਦੇ ਹਾਂ ਡਿਫਰੈਂਟ ਫੰਕਸ਼ਨਸ ਦੇ ਵਿੱਚ ਜਾਂ ਪਾਰਟ ਦੇ ਵਿੱਚ ਤਾਂ ਸਾਰੇ ਇੱਕ ਹੀ ਗੋਲ ਨੂੰ ਅਚੀਵ ਕਰਨ ਲਈ ਐਫਰਟਸ ਕਰਦੇ ਹੈ। ਮੀਨ ਕਿ ਉਹਨਾਂ ਦਾ ਆਬਜੈਕਟਿਵ ਕਿਆ ਹੈਗਾ? ਕਾਮਨ ਹੈਗਾ, ਕਿਉਂਕਿ ਇੱਕ ਹੀ ਆਬਜੈਕਟਿਵ ਨੂੰ ਅਚੀਵ ਕਰਨ ਦੇ ਲਈ ਉਹ ਸਾਰੇ ਕੰਮ ਕਰਦੇ ਹੈ, ਕੋਆਰਡੀਨੇਟ ਕਰਦੇ ਹੈ, ਤਾਂ ਉਹਨਾਂ ਦਾ ਆਬਜੈਕਟਿਵ ਕਿਆ ਹੈਗਾ? ਕਾਮਨ ਹੈਗਾ। ਦੈਨ ਨੈਕਸਟ ਪੁਆਇੰਟ ਕਿਆ ਹੈਗਾ? ਆਰਗੇਨਾਈਜ਼ਿੰਗ ਇਜ਼ ਅ ਮਸ਼ੀਨ ਆਫ ਮੈਨੇਜਮੈਂਟ, ਕਿ ਇੱਕ ਤਰੀਕੇ ਦੀ ਇਹ ਕਿਆ ਹੈਗੀ ਹੈ? ਮਸ਼ੀਨ ਹੈਗੀ ਹੈ ਮੈਨੇਜਮੈਂਟ ਦੀ। ਜਿਵੇਂ ਸਮਾਨ ਨੂੰ ਬਣਾਉਣ ਦੇ ਲਈ ਇੱਕ ਮਸ਼ੀਨ ਦੀ ਲੋੜ ਪੈਂਦੀ ਹੈ, ਐਵੇਂ ਹੀ ਮੈਨੇਜਰਸ ਨੂੰ ਮੈਨੇਜ ਕਰਨ ਲਈ ਆਰਗੇਨਾਈਜ਼ਿੰਗ ਦੀ ਜ਼ਰੂਰਤ ਪੈਂਦੀ ਹੈ। ਇਸ ਕਰਕੇ ਇਹਨੂੰ ਮਸ਼ੀਨ ਆਫ ਮੈਨੇਜਮੈਂਟ ਵੀ ਕਿਹਾ ਜਾਂਦਾ ਹੈ। ਬੱਚੇ ਹੁਣ ਨੈਕਸਟ ਹੈਗਾ ਇੰਪੋਰਟੈਂਸ ਆਫ ਆਰਗੇਨਾਈਜ਼ਿੰਗ। ਪਹਿਲਾ ਪੁਆਇੰਟ ਕੀ ਹੈ? ਬੈਨੀਫਿਟਸ ਆਫ ਸਪੈਸ਼ਲਾਈਜੇਸ਼ਨ। ਹੁਣ ਅਸੀਂ ਫੀਚਰਸ ਪੜ੍ਹਿਆ ਸੀਗਾ ਡਿਵੀਜ਼ਨ ਆਫ ਵਰਕ। ਡਿਵੀਜ਼ਨ ਆਫ ਵਰਕ ਵਿੱਚ ਕਿਆ ਸੀਗਾ ਕਿ ਅਸੀਂ ਜਦੋਂ ਵੀ ਆਰਗੇਨਾਈਜ਼ ਕਰਨਾ ਹੈ ਤਾਂ ਕੰਮ ਨੂੰ ਡਿਵਾਈਡ ਕਰ ਲੈਣਾ ਹੈ ਡਿਫਰੈਂਟ ਫੰਕਸ਼ਨਸ ਦੇ ਵਿੱਚ ਅਤੇ ਉਹ ਕੰਮ ਪਰਸਨਸ ਨੂੰ ਦੇ ਦੇਣਾ ਹੈ। ਜਦੋਂ ਇੱਕ ਪਰਸਨ ਬਾਰ ਰੈਗੂਲਰਲੀ ਇੱਕ ਹੀ ਕੰਮ ਕਰੇਗਾ ਤਾਂ ਉਹਦੇ ਵਿੱਚ ਉਸ ਕੰਮ ਦੀ ਸਪੈਸ਼ਲਾਈਜੇਸ਼ਨ ਆ ਜਾਏਗੀ, ਤਾਂ ਇੱਕ ਤਰ੍ਹਾਂ ਦਾ ਸਾਨੂੰ ਬੈਨੀਫਿਟ ਮਿਲਦਾ ਇਹਦਾ ਸਪੈਸ਼ਲਾਈਜੇਸ਼ਨ ਦਾ। ਦੈਨ ਨੈਕਸਟ ਪੁਆਇੰਟ ਹੈ ਬੱਚੇ ਤੁਹਾਡੇ ਕੋਲ ਕਲੈਰਿਟੀ ਇਨ ਵਰਕਿੰਗ ਰਿਲੇਸ਼ਨਸ਼ਿਪ। ਕਲੈਰਿਟੀ ਇਨ ਵਰਕਿੰਗ ਰਿਲੇਸ਼ਨਸ਼ਿਪ ਵਿੱਚ ਕਿਆ ਹੈਗਾ? ਹੁਣ ਆਰਗੇਨਾਈਜ਼ਿੰਗ ਕਲੈਰੀਫਾਈ ਕਰਦਾ ਹੈ ਕਿ ਕਿਸ ਨੇ ਕਿਹੜਾ ਕੰਮ ਕਰਨਾ ਹੈ, ਕਿਸ ਨੇ ਕਿਸ ਨੂੰ ਰਿਪੋਰਟ ਕਰਨਾ ਹੈ। ਇਸ ਨਾਲ ਵਰਕਿੰਗ ਰਿਲੇਸ਼ਨਸ਼ਿਪ ਦਾ ਵੀ ਪਤਾ ਲੱਗ ਜਾਂਦਾ ਹੈ, ਉਹਨਾਂ ਦੇ ਵਿੱਚ ਕਲੈਰਿਟੀ ਆ ਜਾਂਦੀ ਹੈ। ਦੈਨ ਥਰਡ ਪੁਆਇੰਟ ਹੈ ਬੱਚੇ ਆਪਟੀਮਮ ਯੂਟੀਲਾਈਜੇਸ਼ਨ ਆਫ ਰਿਸੋਰਸਿਸ। ਹੁਣ ਅਸੀਂ ਫਸਟ ਪੁਆਇੰਟ ਬੈਨੀਫਿਟਸ ਦੇਖੇ ਸੀਗੇ ਕਿ ਇਹਦੇ ਨਾਲ ਸਪੈਸ਼ਲਾਈਜੇਸ਼ਨ ਆ ਜਾਏਗੀ। ਜਦੋਂ ਪਰਸਨ ਇੱਕ ਕੰਮ ਨੂੰ ਬਾਰ ਕਰੇਗਾ ਤਾਂ ਉਹਦੇ ਵਿੱਚ ਉਸ ਕੰਮ ਨੂੰ ਕਰਨ ਦੇ ਲਈ ਸਪੈਸ਼ਲਾਈਜੇਸ਼ਨ ਆ ਜਾਏਗੀ। ਠੀਕ ਹੈ, ਜਦੋਂ ਪਰਸਨ ਦੇ ਵਿੱਚ ਸਪੈਸ਼ਲਾਈਜੇਸ਼ਨ ਆਏਗੀ ਤਾਂ ਉਹਦੇ ਰਿਸੋਰਸਿਸ ਉਹ ਵੇਸਟ ਨਹੀਂ ਹੋਣਗੇ। ਕਿਆ ਕਰੇਗਾ? ਉਹਨਾਂ ਨੂੰ ਪ੍ਰੋਪਰਲੀ ਯੂਟੀਲਾਈਜ਼ ਕਰੇਗਾ।
ठीक है। ऑप्टिमम यूटिलाइजेशन विच क्या है, ऑर्गेनाइजिंग विच ऑर्गेनाइजेशन स्ट्रक्चर बनाया जाता है, ठीक है। हुण ऑर्गेनाइजेशन स्ट्रक्चर क्या हुंदा, असीं पूरा चार्ट बना लैंदे हां कि कौन किहड़ा काम करेगा, ਤਾਂ ਇਹਦੇ ਨਾਲ क्या नहीं होएगा, डुप्लीकेशन नहीं आएगी। डिवीजन ऑफ वर्क ਨਾਲ क्या आती है, स्पैशलाइजेशन आ जाती है, ਤਾਂ ਜਿਹਦੇ ਨਾਲ ਸਾਡੇ रिसोर्सिस क्या ਹੁੰਦੇ ਹੈ, फुली यूटिलाइज हो जाते हैं। नैक्सट पॉइंट है बच्चे अडैप्टेशन टू चेंज। अडैप्टेशन टू चेंज विच क्या है, ਜਿਹੜੇ इंप्लॉयज़ है वो चेंज ਨੂੰ ईजिली एक्सैप्ट कर लेंगे हैं। अडैप्टेशन टू चेंज मीनस ਜਿਹੜੇ इंप्लॉयज़ हैं वो चेंज ਨੂੰ ईजिली एक्सैप्ट कर लेंगे हैं। ਹੁਣ ਇਨ ਕੇਸ ਕੋਈ ਵੈਕੈਂਸੀ ਖਾਲੀ ਹੈ ਤਾਂ ਉਸ ਦੇ ਨੀਚੇ ਵਾਲੇ ਪਰਸਨ ਹੈਗਾ ਕੋਈ ਵੀ, ਉਸਨੂੰ ਅਸੀਂ ਈਜ਼ੀਲੀ ਪ੍ਰਮੋਟ ਕਰ ਸਕਦੇ ਹਾਂ, ਉਹ ਈਜ਼ੀਲੀ ਅਸੈਪਟ ਕਰ ਲੇਗਾ ਕਿਉਂਕਿ ਉਹਨੂੰ ਪਤਾ ਹੈ ਕਿ ਉਹਨੂੰ ਉਹ ਪੋਸਟ ਅਸਾਈਨ ਹੋ ਸਕਦੀ ਹੈ। ਅਸੀਂ ਪੜ੍ਹਿਆ ਸੀਗਾ ਸਕੈਲਰ ਚੇਨ ਦੇ ਵਿੱਚ। ਸਕੈਲਰ ਚੇਨ 'ਚ ਕਿਹਾ ਸੀਗਾ ਕਿ ਇਹ ਕਿਆ ਕਰਦਾ ਸੀਗਾ, ਬੀ ਨੂੰ ਇਨਫੋਰਮੇਸ਼ਨ ਦਿੰਦਾ ਸੀ, ਬੀ ਦੈਨ ਸੀ ਨੂੰ, ਸੀ ਡੀ ਨੂੰ, ਡੀ ਈ ਨੂੰ, ਦੈਨ ਈ ਐਫ ਨੂੰ। ਇਹਦੇ ਨਾਲ ਉਹਨੂੰ ਪਤਾ ਹੁੰਦਾ ਸੀ ਕਿ ਮੇਰੇ ਤੋਂ ਨੀਚੇ ਵਾਲਾ ਪਰਸਨ ਕਿਹੜਾ ਹੈਗਾ, ਠੀਕ ਹੈ। ਤੇ ਬੀ ਨੂੰ ਪਤਾ ਹੁੰਦਾ ਮੇਰੇ ਤੋਂ ਨੀਚੇ ਵਾਲਾ ਕਿਹੜਾ ਹੈਗਾ। ਇਨ ਕੇਸ ਜੇ ਬੀ ਨੇ ਜਾਂ ਏ ਨੇ ਰਿਟਾਇਰ ਹੋਣਾ ਹੋਏਗਾ, ਠੀਕ ਹੈ, ਤਾਂ ਉਹ ਪੋਸਟ ਕਿਹਨੂੰ ਮਿਲ ਜਾਏਗੀ, ਸੀ ਨੂੰ ਮਿਲੇਗੀ। ਜੇ ਏ ਰਿਟਾਇਰ ਹੋ ਰਿਹਾ ਤਾਂ ਪੋਸਟ ਕਿਹਨੂੰ ਮਿਲੇਗੀ, ਬੀ ਨੂੰ। ਜੇ ਬੀ ਰਿਟਾਇਰ ਹੋ ਰਿਹਾ ਤਾਂ ਉਹ ਪੋਸਟ ਸੀ ਨੂੰ। ਤਾਂ ਉਹ ਇਸ ਚੇਂਜ ਨੂੰ ਕਿਆ ਕਰ ਸਕਦੇ, ਈਜ਼ੀਲੀ ਅਡੈਪਟ ਕਰ ਸਕਦੇ ਆ। ਨੈਕਸਟ ਪੁਆਇੰਟ ਹੈ ਬੱਚੇ ਇਫੈਕਟਿਵ ਐਡਮਿਨਿਸਟ੍ਰੇਸ਼ਨ। ਇਫੈਕਟਿਵ ਐਡਮਿਨਿਸਟ੍ਰੇਸ਼ਨ ਵਿੱਚ ਕੀ ਹੈ, ऑर्गेनाइजिंग तो पता लग जाता है कि किस परसन कोल किन्नी अथॉरिटी है तो किन्नी रिस्पॉन्सिबिलिटी है, ठीक है। मैनेजर्स नू अपनी पावर्स पता होंदी है तो वो ईजिली एडमिनिस्ट्रेट कर सकते हैं बहुत सारे अपने काम नू। दैन डिवेलपमेंट ऑफ परसोनल। डिवेलपमेंट ऑफ परसोनल विच क्या है, ऑर्गेनाइजिंग विच सबॉर्डीनेट नू कुछ पावर डेलीगेट करी जाती है। डेलीगेट मीनस ट्रांसफर करी जाती है। ਜਿਹੜੇ सबॉर्डीनेट है ਉਹਨਾਂ ਕੋਲ ਪਾਵਰ, ਉਹ ਆਪਣੇ ਪਾਵਰ ਨਾਲ ਡਿਸੀਜਨ ਲੈ ਸਕਦੇ ਹੈ ਅਤੇ ਡਿਸੀਜਨ ਲੈਣ ਨਾਲ ਉਹਨਾਂ ਦੀ ਡਿਵੈਲਪਮੈਂਟ ਹੁੰਦੀ ਹੈ। ਤਾਂ ਡਿਵੈਲਪਮੈਂਟ ਆਫ ਪਰਸੋਨਲ ਵਿੱਚ ਕਿਹਾ ਹੈਗਾ ਕਿ ਔਰਗੇਨਾਈਜ਼ਿੰਗ ਵਿੱਚ ਸਬੋਰਡੀਨੇਟ ਨੂੰ ਕੁਝ ਪਾਵਰ ਡੈਲੀਗੇਟ ਕਰੀ ਜਾਂਦੀ ਹੈ। ਡੈਲੀਗੇਟ ਮੀਨਸ ਟਰਾਂਸਫਰ ਕਰੀ ਜਾਂਦੀ ਹੈ। ਜਿਹੜੇ ਸਬੋਰਡੀਨੇਟ ਹੈ ਉਹ ਉਹਨਾਂ ਕੋਲ ਕਿਆ ਹੋ ਜਾਂਦੀ ਹੈ, ਪਾਵਰ ਆ ਜਾਂਦੀ ਹੈ ਅਤੇ ਉਹ ਆਪਣੀ ਪਾਵਰ ਦੇ ਨਾਲ ਆਪਣੇ ਡਿਸੀਜਨ ਲੈਣ ਜੋਗੇ ਹੋ ਜਾਂਦੇ ਹੈ ਅਤੇ ਉਹ ਕਿਆ ਕਰਦੇ ਆ, ਉਹਨਾਂ ਦੀ ਪਰਸਨੈਲਿਟੀ ਇਸ ਤਰ੍ਹਾਂ ਡਿਵੈਲਪ ਹੋ ਜਾਂਦੀ ਹੈ। ਨੈਕਸਟ ਪੁਆਇੰਟ ਹੈ ਬੱਚੇ ਐਕਸਪੈਂਸ਼ਨ ਐਂਡ ਗਰੋਥ। ਐਕਸਪੈਂਸ਼ਨ ਐਂਡ ਗਰੋਥ ਵਿੱਚ ਕੀ ਹੈਗਾ, ਹੁਣ ਨੈਕਸਟ ਪੁਆਇੰਟ ਹੈ ਬੱਚੇ ਐਕਸਪੈਂਸ਼ਨ ਐਂਡ ਗਰੋਥ, ਠੀਕ ਹੈ। ਹੁਣ ਡਿਵੈਲਪਮੈਂਟ ਆਫ ਪਰਸੋਨਲ, ਉਹਦੇ ਨਾਲ ਕੀ ਹੋਏਗਾ, ਔਰਗੇਨਾਈਜੇਸ਼ਨ ਐਕਸਪੈਂਡ ਕਰਦੀ ਹੈ ਅਤੇ ਗਰੋ ਕਰਦੀ ਹੈ। ਜਿਵੇਂ ਔਰਗੇਨਾਈਜ਼ਿੰਗ ਵਿੱਚ ਸਭ ਨੂੰ ਆਪਣੀ ਅਥੋਰਿਟੀ ਐਂਡ ਰਿਸਪੋਂਸੀਬਿਲਿਟੀ ਬਾਰੇ ਪਤਾ ਹੁੰਦਾ ਹੈ ਅਤੇ ਉਹ ਆਪਣੇ ਬੈਸਟ ਡਿਸੀਜ਼ਨ ਦਿੰਦੇ ਹੈ ਅਤੇ ਇਸ ਨਾਲ ਮੋਟੀਵੇਟ ਹੋ ਕੇ ਉਹ ਆਪਣਾ ਬੈਸਟ ਡਿਸੀਜ਼ਨ ਦਿੰਦੇ ਹੈ ਅਤੇ ਨਿਊ ਚੈਲੰਜਿੰਗ ਨੂੰ ਫੇਸ ਕਰਨ ਲਈ ਤਿਆਰ ਰਹਿੰਦੇ ਹੈ। ਤਾਂ ਇਸ ਨਾਲ ਕੰਪਨੀ ਗਰੋ ਕਰਦੀ ਹੈ।